ਸਾਹਿਬ ਜੀਓ ਮਹਾਰਾਜ।
ਰਾਮ ਦਾਸ ਜੀਓ ਮਹਾਰਾਜ, ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ, ਗੁਰੂ ਹਰ ਰਾਏ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਧੰਨ ਧੰਨ ਭਾਈ ਦਇਆ ਸਿੰਘ ਜੀ, ਧੰਨ ਭਾਈ ਦਇਆ ਸਿੰਘ ਜੀ, ਧੰਨ ਧੰਨ ਭਾਈ ਧਰਮ ਸਿੰਘ ਜੀ, ਧੰਨ ਧੰਨ ਭਾਈ ਧਰਮ ਸਿੰਘ ਜੀ, ਧੰਨ ਧੰਨ ਭਾਈ ਹਿੰਮਤ ਸਿੰਘ ਜੀ, ਧੰਨ ਧੰਨ ਭਾਈ ਹਿੰਮਤ ਸਿੰਘ ਜੀ, ਧੰਨ ਧੰਨ ਭਾਈ ਮੋਹਕਮ ਸਿੰਘ ਜੀ, ਧੰਨ ਧੰਨ ਭਾਈ ਮੋਹਕਮ ਸਿੰਘ ਜੀ, ਧੰਨ ਧੰਨ ਭਾਈ ਸਾਹਿਬ ਸਿੰਘ ਜੀ, ਧੰਨ ਧੰਨ ਭਾਈ ਸਾਹਿਬ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਧੰਨ ਗੁਰੂ ਧੰਨ ਗੁਰੂ ਪਿਆਰੇ, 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਾਰ ਕੋ ਸਾਜ ਕਰੇ ਤਨ ਖੇ ਲੈ ਦੇ
ਆਵੇ ਕੋ ਜਾਪੈ ਦਿਸੈ ਦੂਰ ਕਥੀ ਨਾ ਆਵੈ ਤੋਟਾ ਦੇ ਲੈਂਦੇ ਥੱਕ ਪਾਹੇਕੁਮ ਚਲਾਏ ਰਾਹੋ ਸਾਚਾ ਸਾਹਿਬ ਸਾਚ ਨਾਏ ਕਹੇ ਮੰਗ ਹੇ ਦੇਹ ਦੇਹ ਅੱਗੇ ਰੱਖੀਐ ਸੱਚ ਨਾ ਉੜੇ ਆਵੇ ਕੱਪੜਾ ਜਾਣੀਆ ਨਾ ਜਾਏ ਕੀਤਾ ਨਾ ਹੋਏ ਸੇਵਿਆ ਤਿਨ ਪਾਇਆ ਮਾਨ ਪੀਐ ਸੁਣੀਐ ਮਨ ਰੱਖੀਐ ਭਾਉ ਗੁਰਮੁਖ ਨਾਦੰ ਗੁਰਮੁਖ ਵੇਦੰ ਈਸ਼ਰ ਗੁਰ ਗੋਰਖ ਬਰਮਾ ਗੋਰੇ ਹੋ ਜਾਣਾ ਅੱਖਾਂ ਨਾਹੀ ਦੇਹ ਬੁਝਾਈ ਜਿਤਨਾਵਾਂ ਜੇ ਤਿਸ ਭਾਵਾਂ ਇਹ ਤਿਸ ਰਿਠੁ ਪਾਈ ਵੇਖਾਂ ਮਾਤ ਵਿਚ ਰਤਨ ਜਵਾਹਰ ਮਾਣਿਕ ਇੱਕ ਦੇਹ ਬੁਝਾਈ ਜੁਗ ਚਾਰੇ ਆਰ ਜਾਵਾਂ ਗੰਡਾ ਵਿਚ ਜਾਣੀਆ ਗੰਗਾ ਨਾਮ ਰਖਾਏ ਕੈ ਜਿਸ ਨਦਰ ਨਾ ਆਵਈ ਨਾਨਕ ਨਿਰਗੁਣ ਗੁਣ ਕਰੇ ਦੇਹਾ ਕੋਈ ਨਾ ਸੁਜਈ ਸੁਣੈ ਸਿੱਧ ਪੀਰ ਸੁਰਨਾਥ ਸੁਣੈ ਦੀਪ ਲੋ ਪਾਤਾਲ ਭਗਤਾ ਸਦਾ ਵਿਗਾਸ ਈਸਰ ਬਰਮਾ ਇੰਦ ਯੁਗ ਜੁਗਤ ਤਨ ਭੇਦ ਨਾਨਕ ਭਗਤਾ ਸਦਾ ਵਿਗਾਸ ਸਤ ਸੰਤੋਖ ਗਿਆਨ ਪਾਪ ਕਰ ਜਾਹੇ ਅਸੰਖ ਮਲੇ
ਵਿੱਚ ਮਲ ਭਖ ਖਾਹੇ ਨਾਨਕ ਨੀਚ ਕਹੈ ਵਿਚਾਰ ਜੋ ਤੁਧ ਭਾਵੈ ਸਾਈ ਪਰਿਕਾਰ ਸੰਖ ਨਾਵ ਸੰਖ ਥਾਵ ਸੰਖ ਕਖ ਹੇ ਸਿਰ ਭਾਰ ਹੋਏ ਅਖਰੀ ਗਿਆਨ ਗੀਤ ਗੁਣ ਗਾਹ ਅਖਰਾ ਸਿਰ ਸੰਜੋਗ ਵਖਾਣ ਤੇਵ ਤੇਵ ਪਾਹੇ ਨਾਹੀ ਕੋ ਥਾਉ ਹਰਿਆ ਨਾ ਜਾਵਾ ਇੱਕ ਵਾਰ ਹੱਥ ਪੈਰ ਤਨ ਦੇਤੀ ਕੱਪੜ ਹੋਏ ਹਰਿਆ ਮਤ ਪਾਪਾ ਕੈ ਸੰਗ ਪਾਪੇ ਆਖਣ ਨਾਹੇ ਪਾਪੇ ਵੀ ਜਾਪੇ ਹੀ ਖਾਹੋ ਤੀਰਥ ਤਾਪ ਦਇਆ ਦਤ ਦਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਸਤ ਆਤ ਬਾਣੀ ਬਰਮਾਓਣ ਸੁਵੇਲਾ ਵਖਤ ਕਮਣ ਸੁਰਤੀ ਮਾਹੋ ਕਮਣ ਪਾਈਆ ਪੰਡਤੀ ਨਾ ਪਾਇਓ ਕਾ ਦੀਆ ਸਤਵਾਰ ਨਾ ਜੋਗੀ ਜਾਣ ਕਰਤਾ ਸਿਰ ਠੀਕੋ ਸਾਜੇ ਕਰ ਆਖਾ ਕਿਵ ਸਾ ਲਾਹੀ ਨਾਨਕ ਆਖਣ ਸਭ ਕੁ ਆਖੈ ਬਾਬਾ ਸਾਹਿਬ ਵੱਡੀ ਨਾਈ ਨਾਨਕ ਜੇ ਕੋ ਆਪੋ ਜਾਣੈ ਕਾਲਾ ਪਾਤਾਲ ਲੱਖ ਕੋੜ ਕਪਾਲ ਥੱਕੇ ਸਾਹਸ ਅਠਾਰਹ ਕਹਨਕ ਤੇਬਾ ਮੈਂ ਤਾਂ ਲਿਖੀਐ ਸਾਰਕ ਵੱਡਾ ਆਖੀਐ ਸਲਾਹੀ ਸਲਾਹੇ ਤੈ ਵਾਹ ਸਮੁੰਦ ਸਾਹ ਸੁਲਤਾਨ ਕਿਹੜੀ ਤੁਲ ਨਾ ਹੋਵਨੀ ਸਿਫਤੀ ਕਹਿਣ ਨਾ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਜਾਪੈ ਕੀਤਾ ਆਕਾਰ ਕੀਤੇ ਬਲਾਹੇ ਅੰਤ ਨਾ ਜਾਣ ਕੋਈ ਵੱਡਾ ਸਾਹਿਬ ਉੱਚਾ ਥਾਓ ਉੱਚਾ ਹੋਵੇ ਕੋਈ ਆਪ ਜਾਣੈ ਆਪ ਆਪ ਦਾਤਾ ਕਰਮ ਲਿਖਿਆ ਨਾ ਜਾਏ ਮੰਗਹਿ ਜੋ ਦਪਾਰੇ ਖਬ ਟੁੱਟੇ ਵੇਕਾਰੇ ਮੂਰਖ ਖਾਹੀ ਖਾਹੇ ਦਾਤ ਤੇਰੀ ਦਾਤਾ ਰੱਖ ਨਾ ਸਕੈ ਕੋਈ ਉਹ ਜਾਣੈ ਜੀਤੀਆ ਮੋਹਿ ਖਾਏ ਕਹੇ ਸੇ ਪੇ ਕੇਈ ਕੇ ਗੋਪੀ ਤੈ ਗੋਵਿੰਦ ਕਿਤੇ ਕਿਤੇ ਬੁੱਧ ਸੁਣਨ ਮੁੰਜਨ ਸੇਵ ਸੋ ਘਰ ਕਿਹਾ ਸਰਬ ਸੰਭਾਲੇ ਵਾਜੇ ਨਾਦ ਅਨੇਕ ਸੰਖਾ ਏਤੇ ਰਾਗ ਭਰੀ ਸਿਉ ਕਹੀਆਂ ਨੇ ਤੁਹਨੋ ਪੌਣ ਪਾਣੀ ਬੈ ਸੰਤਰ ਚਿਤ ਗੁਪਤ ਲਿਖ ਜਾਣ ਗਾਵ ਹੀ ਸਰ ਬਰਮਾ ਦੇਵੀ ਗਾਵ ਹੀ ਦਾਸਨ ਬੈਠੇ
ਰਾਮ ਹੈ ਸਿੱਧ ਸਮਾਧੀ ਅੰਦਰ ਰਾਮਨ ਜੁਤੀ ਸਤੀ ਸੰਤੋਖੀ ਰਾਮਨ ਪੰਡਿਤ ਪੜ੍ਹ ਨਰਖੀਸਾ ਰਾਮ ਹੈ ਮੋਹਣੀਆ ਮਨ ਮੋਹਨ ਰਾਮਨ ਰਤਨ ਪਾਏ ਤੇਜ ਰਾਮ ਹੈ ਜੋਧ ਮਹਾਬਲ ਸੂਰਾ ਰਾਮ ਹੈ ਖੰਡ ਮੰਡਲ ਵਰ ਭੰਡਾ ਤੁਧਨੋ ਗਾਵ ਹੈ ਜੋ ਤੁਧ ਭਾਵਨ ਗਾਵਨ ਸੇ ਮੈਂ ਚੇਤਨ ਆਵਨ ਸੋਈ ਸੋਈ ਸਦਾ ਸਚ ਸਾਹਿਬ ਹੈ ਪੀ ਹੋਸੀ ਜਾਏ ਨਾ ਜਾਸੀ ਰੰਗੀ ਰੰਗੀ ਭਾਤੀ ਕਾਰ ਕਰਜਨ ਸੀ ਕਾਰ ਕਰ ਵੇਖਿਆ ਕੀਤਾ ਆਪਣਾ ਜੋ ਤਿਸ ਭਾਵੈ ਸੋਈ ਕਰਸੀ ਸੋ ਪਾਤ ਸਾਹੋ ਸਾਹਾ ਪਾਤ ਸਾਹਿਬ ਮੁੰਡਾ ਸੰਤੋਖ ਸਰਮ ਪਤ ਝੋਲੀ ਚਿੰਤਾ ਕਾਲ ਕੁਆਰੀ ਕਾਇਆ ਆਏ ਪੰਥੀ ਸਗਲ ਜਮਾਤੀ ਆਦੇਸ਼ ਸਾਇਆ ਦੇਸ਼ ਭੁਗਤ ਗਿਆਨ ਦਇਆ ਭੰਡਾਰਣ ਆਪ ਨਾਥ ਨਾਥੀ ਸਭ ਜਾਗਰਣ ਸੰਯੋਗ ਵਿਯੋਗ ਦੁਇਕਾਰ ਚਲਾਵਹਿ ਆਦੇਸ਼ ਸਾਇਆ ਦੇਸ਼ ਏਕਾ ਮਾਇ ਜੁਗਤ ਵਿਆਏ ਇੱਕ ਸੰਸਾਰੀ ਇੱਕ ਭੰਡਾਰੀ ਜੇ ਤਿਸ ਪਾਵੈ ਤਵੈ ਚਲਾਵੈ ਉਹ ਵੇਖੈ ਉਹਨਾਂ ਨਦਰ ਨਾ ਆਵੈ ਆਦੇਸ਼ ਸੈ ਆਦੇਸ਼ ਆਸਣ ਲੋਏ ਲੋਏ ਭੰਡਾਰ ਕਾਰ ਕਰ ਵੇਖਿਆ ਸਿਰਜਣਹਾਰ ਆਦੇਸ਼ ਸੈ ਆਦੇਸ਼ ਇੱਕ ਦੂਜੀ ਭਾਉ ਲੱਖ ਹੋਹੇ ਲੱਖ ਲੱਖ ਗੇੜਾ ਆਖੀ ਅਹੇ ਏਕ ਰਾਹੇ ਬਤ ਪਬੜੀਆ ਲਾਇਆ ਕਾਸ ਕੀ ਨਾਨਕ ਨਦਰੀ ਪਾਈਐ ਆਖਣ ਜੋਰ ਚੁੱਪੈ ਨਾਹ ਜੋਰ ਜੋਰ ਨਾ ਜੀਵਨ ਮਰਨ ਨਾਹ ਜੋਰ ਜੋਰ ਨਾ ਸੁਰਤੀ ਗਿਆਨ ਵਿਚਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਰਾਤੀ ਰੁਤੀ ਥਿਤੀ ਵਾਰ ਜਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤੇਰੇ ਨਾਮ ਅਨੇਕ ਅਨੰਤ ਸੱਚਾ ਆਪ ਸੱਚਾ ਦਰਬਾਰ ਨਦਰੀ ਕਰਮ ਪਵੈ ਨੀਸਾਨ ਧਰਮ ਖੰਡ ਕਾ ਇਹੋ ਧਰਮ ਕੇਤੇ ਪਵਨ ਪਾਣੀ ਵੈ ਸੰਤਰ ਕੇਤੇ ਬਰਮੇ ਘਾੜਤ ਘੜੀ ਅਹੇ ਕੇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵ ਦਾਨਵ ਮੁਨ ਕੇਤੇ ਕੇਤਿਆ ਖਾਣੀ ਕੀਤੀਆ ਬਾਣੀ ਕੇਤਿਆ ਸੁਰਤੀ ਸੇਵਕ ਕੇਤੇ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਸਰਮ ਖੰਡ ਕੀ ਬਾਣੀ ਰੂਪ ਤਾਕਿਆ ਗੱਲਾਂ ਕਥੀਆ ਨਾ ਜਾਹੇ ਇੱਥੇ ਘੜੀਆ ਸੁਰਤ ਮਤ ਮਨ ਬੁੱਧ ਕਰਮ ਖੰਡ ਕੀ ਬਾਣੀ ਜੋਰ ਇੱਥੇ ਜੋਧ ਮਹਾਬਲ ਸੂਰ ਇੱਥੇ ਸੀਤੋ ਸੀਤਾ ਮਹਿਮਾ ਮਾਹੇ ਨਾ ਉਹੇ ਮਰਹੇ ਨਾ ਠਾਗੇ ਜਾਹੇ ਇੱਥੇ ਭਗਤ ਵਸਹੇ ਕੇ ਲੋ ਸੱਚ ਖੰਡ ਵਸੈ ਨਿਰੰਕਾਰ ਇੱਥੇ ਖੰਡ ਮੰਡਲ ਵਰ ਭੰਡ ਇੱਥੇ ਲੋ ਲੋ ਆਕਾਰ ਦੇਖੈ ਵਿਗਜੈ ਕਰ ਵਿਚਾਰ
ਜਤ ਪਹਾਰਾ ਧੀਰਜ ਸੁਨਿਆਰ ਪਾਉ ਖੱਲਾ ਅਗਨ ਤਾਪ ਤਾਓ ਪੜਿਆ ਸ਼ਬਦ ਸੱਚੀ ਟਕਸਾਲ ਨਾਨਕ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਕਰਤ ਮਹਤ ਦਿਵਸ ਰਾਤ ਤੁਇ ਦਾਈ ਦਾਇਆ ਖੇਲੈ ਸਭ ਜਗਤ ਜਗਿਆਈਆਂ ਮਰਿਆਈਆਂ ਵਾਚੈ ਕਰਮ ਮਧੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਦਿਆਇਆ ਨਾਲ ਜਿਨੀ ਨਾਮ ਲਿਆਇਆ ਗਏ ਮੁਸਕਤਕਾਰ ਨਾਨਕ ਦੇ ਮੁਖ ਵਚਨੇ ਕੀਤੀ ਛੁੱਟੀ ਨਾਲ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜਾਪ ਸ੍ਰੀ ਮੁਖ ਵਾਕ ਪਾਤ ਸਾਹੀ ਦਸਮੀ ਛਪੈ ਛੰਦ ਤਵ ਪ੍ਰਸਾਦ ਚਕਰ ਚਿਹ ਨਰ ਬਰਨ ਜਾਤ ਰੂਪ ਰੰਗ ਰੇਖ ਭੇਖ ਅਚਲ ਮੂਰਤਨ ਕੋ ਪ੍ਰਕਾਸ ਕੋਟ ਇੰਦ੍ਰਿੰਦ੍ਰਾਣ ਮਹੀਪ ਸੁਰ ਨਰ ਅਸੁਰ ਤਵ ਸਰਬ ਨਾਮ ਕਥਾ ਕਵਨ ਭੁਜੰਗ ਪ੍ਰਿਆਤ ਛੰਦ ਨਮਸਤਵੰ ਅਕਾਲੇ ਨਮਸਤਵੰ ਕ੍ਰਿਪਾਲੇ ਨਮਸਤੰਗ ਭੇਖੇ ਨਮਸਤੰਗ ਲੇਖੇ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਕਰਮੰਗ ਨਮਸਤੰਗ ਧਰਮ ਨਮਸਤੰਗ ਜੀਤੇ ਨਮਸਤੰਗ ਪੀਤੇ ਨਮਸਤੰਗ ਨੀਲੇ ਨਮਸਤੰਗ ਨਾਦੇ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਸੋਇਕਾ ਨਮਸਤੰਗ ਅਨੇਕਾ ਨਮਸਤੰਗ ਨਿਰਕਰਮੇ ਨਮਸਤੰਗ ਨਿਰਭਰਮੇ ਨਮਸਤੰਗ ਨਿਰਨਾਮੇ ਨਮਸਤੰਗ ਨਿਰਕਾਮੇ ਨਮਸਤੰਗ ਨਿਰਧੂਤੇ ਨਮਸਤੰਗ ਭੂਤੇ ਨਮਸਤੰਗ ਨਿਰਤਾਪੇ ਨਮਸਤੰਗ ਥਾਪੇ ਨਮਸਤੰਗ ਗਾਹੇ ਨਮਸਤੰਗ ਬਾਹੇ ਨਮਸਤੰਗ ਪ੍ਰਭੋਗੇ ਨਮਸਤੰਗ ਸੁਜੋਗੇ ਨਮਸਤੰਗ ਗੰਮੇ ਨਮਸਤਸਤਰਮੇ ਨਮਸਤੰਗ ਜਾਤੇ ਨਮਸਤੰਗ ਪਾਤੇ ਅਜੇ ਸੰਘ ਦੇਸੇ ਨਮਸਤੰਗ ਭੇਸੇ ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮਸਤਸਤ ਦੇਵੈ ਨਮਸਤੰਗ ਭੇਵੈ ਨਮੋ ਸਰਬ ਗੌਨੇ ਨਮੋ ਸਰਬ ਭਾਉਨੇ ਨਮੋ ਕਾਲ ਕਾਲੇ ਨਮਸਤਸਤ ਦਿਆਲੇ ਨਮਸਤੰਗ ਜਰਾਰੰਗ ਨਮਸਤੰਗ ਕ੍ਰਿਤਾਰੰਗ ਨਮਸਤੰਗ ਨਿਰਸਾਕੇ ਨਮਸਤੰਗ ਨਿਰਬਾਕੇ ਨਮਸਤੰਗ ਅਨੰਤੇ ਨਮਸਤੰਗ ਮਹੰਤੇ ਨਮੋ ਸਰਬ ਸੂਖੰ ਨਮੋ ਸਰਬ ਭੋਖੰ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਚਾਚਰੀ ਛੰਦ ਤਵ ਪ੍ਰਸਾਦ ਅਰੂਪ ਹੈ ਨੂਪ ਹੈ ਜੂ ਹੈ ਭੂ ਹੈ ਅਤੇ ਹੈ ਭੇ ਹੈ ਜੀਤ ਹੈ ਪੀਤ ਹੈ ਨਾਦ ਹੈ ਜੇ ਹੈ ਜਾਦ ਹੈ ਅਜੰਜ ਹੈ ਭੰਜ ਹੈ ਝੂਜ ਹੈ ਝੰਜ ਹੈ ਮੂਜ ਹੈ ਸੂਜ ਹੈ ਕਾਲ ਹੈ ਜਾਲ ਹੈ ਅਨੇਕ ਹੈ ਨਿਰਸਰੀ ਗਾ ਨਿਰਲੰਬ ਹੈ ਸੰਭ ਹੈ ਅਲੋਕ ਹੈ ਸੋਕ ਹੈ ਕਰਮ ਹੈ ਭਰਮ ਹੈ ਮਾਨ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ ਨਮੋ ਸਰਬ ਮਾਨੇ ਸਮਸਤੇ ਨਿਧਾਨੇ ਨਮੋ ਕਾਲ ਕਾਲੇ ਨਮੋ ਸਰਬ ਪਾਲੇ ਨਾਥੇ ਨਿਰਸੰਗੀ ਪਰਮਾਥੇ
ਮਨ ਮਾਨੇ ਨਮੋ ਚੰਦਰ ਚੰਦਰੇ ਨਮੋ ਪਾਨ ਪਾਨੇ ਗੀਤ ਗੀਤੇ ਨਮੋ ਤਾਨ ਤਾਨੇ ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਦ ਬਾਦੇ ਨਾਮੇ ਸਮਸਤੀ ਸਰੂਪੇ ਸਮਸਤੀ ਮਨਾਨੇ ਕਲੰਕੀ ਸਰੂਪੇ ਰੂਪੇ ਨਮੋ ਜੋਗ ਜੋਗੇ ਸਵਰੰਗ ਪਰਮ ਸਿੱਧੇ ਨਮੋ ਸ਼ਸਤਰ ਬਾਣੀ ਨਮੋ ਅਸਤਰ ਮਾਣੇ ਅਪੇਖੀ ਭਰਮੀ ਅਭੋਗੀ ਅਭੁਗਤੇ ਨਮੋ ਨਿਤ ਨਾਰਾਇਣ ਕਰੂਰ ਕਰਮੇ ਨਮੋ ਰੋਗ ਹਰਤਾ ਨਮੋ ਰਾਗ ਰੂਪੇ ਨਮੋ ਦਾਨ ਦਾਨੇ ਨਮੋ ਮਾਨ ਮਾਨੇ ਨਮੋ ਮੰਤ੍ਰ ਮੰਤ੍ਰੰ ਨਮੋ ਜੰਤਰ ਜੰਤਰੰ ਸਦਾ ਸਚਦਾਨੰਦ ਸਰਬੰ ਪ੍ਰਣਾਸੀ ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ ਪਰਮ ਪਰਮ ਪਰਮੇਸ਼ਵਰੰ ਪ੍ਰੋਚ ਪਾਲਨ ਅਚੇਦੀ ਅਭੇਦੀ ਅਨਾਮ ਅਕਾਮੰ ਤੇਰਾ ਜੋਰ ਚਾਚਰੀ ਛੰਦ ਜਲਿਆ ਥਲਿਆ ਪੀਤਿਆ ਭੇ ਹੈ ਭਜੰਗ ਪ੍ਰਿਆਤ ਛੰਦ ਅਗਾਧੇ ਅਬਾਧੇ ਨੰਦੀ ਸਰੂਪੇ ਨਮਸਤਵੰ ਨਿਰਨਾਥੇ ਨਮਸਤਵੰ ਪ੍ਰਮਾਥੇ ਨਮਸਤਵੰ ਅਕਾਲੇ ਨਮਸਤਵੰ ਅਪਾਲੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਗਿਆਨ ਨਮੋ ਪਰਮ ਤਾਨ ਨਮੋ ਸਰਬ ਦ੍ਰਿਸੰਗ ਨਮੋ ਸਰਬ ਕ੍ਰਿਸੰਗ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਕਿਰਪਾਲਨ ਸਰੂਪੇ ਕੁਕਰਮੰ ਪ੍ਰਣਾਸੀ ਚਾਰ ਪਦ ਛੰਦ ਤਵ ਪ੍ਰਸਾਦ ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਚਲ ਰਾਜੇ ਅਟਲ ਸਾਜੇ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਦੇਵੰ ਸਰਬੰ ਭੇਵੰ ਕਿਰਪਾਲ ਛੰਦ ਤਵ ਪ੍ਰਸਾਦ ਆਦ ਰੂਪ ਨਾਦ ਮੂਰਤ ਸਰਬ ਮੰਤ੍ਰ ਮਾਨ ਦੇਵ ਸਰਬ ਪਾਲਕ ਸਰਬ ਕਾਲਕ ਜਤਰ ਤਤਰ ਬਿਰਹਾ ਜਹੀ ਨਾਮ ਠਾਮ ਨ ਜਾਤ ਜਾਕਰ ਆਤ ਪੁਰਖ ਉਦਾਰ ਮੂਰਤ ਦੇਸ ਔਰ ਨ ਪੇਸ ਜਾਕਰ ਜਤਰ ਤਤਰ ਦਿਸਾ ਵਿਸਾ ਨਾਮ ਕਾਮਹੀਨ ਪੇਖਤ ਸਰਬਮਾਨ ਸਰਬਤਰ ਮਾਨ ਏਕ ਮੂਰਤ ਅਨੇਕ ਦਰਸ਼ਨ ਖੇਲ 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 ਖੇਲਨ ਦੇਵ ਦੇਵ ਨ ਜਾਨਹੀ ਰੂਪ ਰੰਗ ਨ ਜਾਤ ਪਾਤ ਨਾਥ ਨ ਜਾਤ ਜਾਕਰ ਚਤਰ ਬਤਰ ਫਿਰਾ ਚਤਰ ਚਾਕ ਲੋਕ ਚੌਦਹ ਹੈ ਕੇ ਵਿਖੈ ਆਦ ਦੇਵਨਾਦ ਮੂਰਤ ਪਰਮ ਰੂਪ ਪੁਨੀਤ ਮੂਰਤ ਸਰਬ ਵਿਸ਼ਵ ਰਚਿਓ ਸਵੰਗ ਭਾਵ ਕਾਲ ਕਲਾ ਸੰਯੁਗਤ ਧਰਮ ਤਾਮ ਸੋ ਪਰਮ ਰਹਤ ਅੰਗ ਰਾਗ ਨਾ ਰੰਗ ਜਾਕ ਗਰਭ ਗੰਜਨ ਦੁਸਟ ਭੰਜਨ ਆਪ ਰੂਪ ਮੇਕ ਅਨ ਉਸਤਤੇ ਗਰਭ ਗੰਜਨ ਸਰਬ ਭੰਜਨ ਆਂਗਹੀਨ ਭੰਗ ਅਨਾਤਮ ਸਰਬ ਲਾਇਕ ਸਰਬ ਕਾਇਕ ਸਰਬ ਗੰਤਾ ਸਰਬ ਹੰਤਾ ਸਰਬ ਸ਼ਾਸਤਰ ਨਾ ਜਾਨਹੀ ਪਰਮ ਵੇਦ ਪੁਰਾਨ ਜਾ ਕਹੇ ਕੋਟ ਸਿਮਰਤੇ ਪ੍ਰਾਨ ਸ਼ਾਸਤਰ ਮਦ ਭਾਰ ਛੰਦ ਤਵ ਪ੍ਰਸਾਦ ਗੁਣ ਗਨ ਉਦਾਰ ਮਹਿਮਾ ਅਪਾਰ ਅਨੁਭਵ ਪ੍ਰਕਾਸ਼ ਨਿਸਦਿਨ ਅਨਾਸ ਰਾਜਾਨ ਰਾਜ
ਪਾਨਾਨ ਪਾਲ ਇੰਦਰਾਨਿੰਦਰ ਬਾਲਾਨ ਬਾਲ ਅਲਭੂਤ ਅੰਗ ਆਪਾ ਅਭੰਗ ਪ੍ਰਣਾਮ ਨਿਰਪਨ ਕਾਮ ਅਲਸਯ ਕਰਮ ਅਦ੍ਰਸਯ ਧਰਮ ਚਾਤਰੀ ਛੰਦ ਤਵ ਪ੍ਰਸਾਦ ਗੋਬਿੰਦੇ ਮੁਕੰਦੇ ਉਧਾਰਿ ਅਪਾਰੇ ਗੋਬਿੰਦੇ ਮੁਕੰਦੇ ਉਧਾਰਿ ਅਪਾਰੇ ਭੁਜੰਗ ਪ੍ਰਿਆਤ ਛੰਦ ਚਤੁਰ ਚੱਕਰ ਕਰਤਾ ਚਤੁਰ ਚੱਕਰ ਹਰਤਾ ਚਤੁਰ ਚੱਕਰ ਵਰਤੀ ਚਤੁਰ ਚੱਕਰ ਭਰਤੀ ਚਤੁਰ ਚੱਕਰ ਪਾਸੇ ਚਤੁਰ ਚੱਕਰ ਵਾਸੇ ਚਾਤਰੀ ਛੰਦ ਨ ਸਤਰ ਨ ਮਿੱਤਰ ਨ ਭਰਮ ਨ ਪਿੱਤਰ ਚਿੱਤਰ ਨ ਮਿੱਤਰ ਪਰੇ ਹੈ ਪਵਿੱਤਰ ਭਗਵਤੀ ਛੰਦ ਤਵ ਪ੍ਰਸਾਦ ਕਥ ਤੇ ਕਿਆ ਛਿਜ ਦਿਸਿਆ ਕਿਆ ਭਿਜ ਪੇਸੈ ਭਿਜ ਲੋਕਾ ਕਿਆ ਦਿੱਤ ਸੋਕੈ ਰਾਜਨ ਪ੍ਰਭਾ ਹੈ ਕਿ ਧਰਮ ਤੁਜਾ ਹੈ ਕ੍ਰਿਤੀ ਹੈ ਕਿ ਸ਼ਤਰੰ ਛਤਰੀ ਹੈ ਪਿਆਰ ਦੇਵ ਕਿ ਆਪ ਭੇਵ ਹੈ ਕਰੋ ਜਿਰ ਜਾ ਕੇ ਰਹੀ ਮੇਰੇ ਹੱਕ ਹੈ ਆਪ ਬੁਲ ਗੁਨਾਹ ਹੈ ਕਿ ਸਾਹਾਨ ਸਾਹ ਹੈ ਰਾਜ ਕਰੀਮ ਹੈ ਕਿ ਕਰਮ ਕਰੀਮ ਹੈ ਸਰਬੱਤਰ ਮਾਨਿਆ ਕਿ ਸਰਬੱਤਰ ਦਾਨਿਆ ਹੈ ਸਰਬੱਤਰ ਦੇਸਿਆ ਕਿ ਸਰਬੱਤਰ ਭੇਸਿਆ ਹੈ ਸਰਬੱਤਰ ਦੀਨਾ ਕਿ ਸਰਬੱਤਰ ਲੀਨਾ ਹੈ ਸਰਬੱਤਰ ਦੇਸਿਆ ਕਿ ਸਰਬੱਤਰ ਭੇਸਿਆ ਹੈ ਸਰਬੱਤਰ ਹੰਤਾ ਕੇ ਸਰਬੱਤਰ ਗੰਤਾ ਸਰਬੱਤਰ ਕਾਜਾ ਕੇ ਸਰਬੱਤਰ ਰਾਜਾ ਸਰਬੱਤਰ ਤ੍ਰਾਣਾ ਕੇ ਸਰਬੱਤਰ ਪ੍ਰਾਣ ਸਰਬੱਤਰ ਮਾਨਿਆ ਸਦੈਵ ਪ੍ਰਧਾਨ ਸਰਬੱਤਰ ਭਾਨਿਆ ਕੇ ਸਰਬੱਤਰ ਮਾਨਿਆ ਸਰਬੰ ਕਲੀਮੈ ਕੇ ਪਰਮ ਫਹੀਮੈਲ ਵਜੂ ਹੈ ਤਮਾਮ ਰਜੂ ਹੈ ਜਨਮਸਤਾ ਗਰੀਬ ਪਰਸਤਾ ਤਮਜੁਲ ਤਮਾਮੈ ਰੁਜੁਲ ਨਿਧਾਨ ਕੁਲ ਤਰੰਗ ਹੈ ਭੇਦ ਹੈ ਭੰਗ ਹੈ ਨਿਰਪਤ ਸਰੂਪ ਹੈ ਤੇਰੇ ਮੁਕਤ ਵਿਭੂਤ ਹੈ ਸਦੈਵ ਸਰੂਪ ਹੈ ਭੇਦੀ ਅਨੂਪ ਹੈ ਸਮਸਤ ਸਲਾਮ ਹੈ ਸਦੈਵ ਕਾਮ ਹੈ ਨਾਦ ਰੂਪੇ ਨਾਦ ਸਰੂਪ ਹੈ ਬਰਦਨ ਤ੍ਰਿਭਾਦੇ ਗੰਜੇ ਅਗਾਧੇ ਭਗਤ ਸਰੂਪ ਹੈ ਛਿਜ ਹੈ ਅਛੂਤ ਹੈ ਨਿਰਪਤ ਪ੍ਰਭਾ ਸਦੈਵ ਸਦਾ ਹੈ ਨਿਰਪਤ ਸਦੈਵ ਭੁਗਤ ਪ੍ਰਭਾ ਹੈ ਚਾਤਰੀ ਛੰਦ ਭੰਗ ਹੈ ਨੰਗ ਹੈ ਭੇਖਿਆ ਲੇਖ ਹੈ ਅਜਹ ਹੈ ਬਹਿ ਹੈ ਭੂਤ ਹੈ ਧੂਤ ਹੈ ਅਭਗਤ ਹੈ ਬਿਰਕਤ ਹੈ ਨਾਸ ਹੈ ਪ੍ਰਕਾਸ਼ ਹੈ ਅਲੇਖ ਹੈ ਭੇਖ ਹੈ ਟਾ ਹੈ ਗਾਹ ਹੈ ਅਨਿਤ ਹੈ ਸੁਨਿਤ ਹੈ ਅਜਾਤ ਹੈ ਅਜਾਦ ਹੈ ਸਰਬੰਗ ਹੰਤਾ ਸਰਬੰਗ ਗੰਤਾ ਸਰਬੰਗ ਹਰਤਾ ਸਰਬੰਗ ਕਰਤਾ ਸਰਬੰਗ ਕਰਮੰਗ ਸਰਬੰਗ ਧਰਮ ਸਵਲ ਛੰਦ ਤਵ ਪ੍ਰਸਾਦ ਨਮੋ ਨਰਕ ਨਾਸੇ ਸਦੈਵ ਪ੍ਰਕਾਸ਼ੇ ਪਰਮਾਤਮ ਪਰਮਾਥੇ ਸਦਾ ਸਰਬ ਸਾਥੇ ਅਨੰਗੀ ਨਾਮੇ ਤ੍ਰਿਭੰਗੀ ਤ੍ਰਿਕਾਮੇ ਨਾ ਪੁੱਤਰ ਨ ਪੁੱਤਰ ਨ ਸੱਤਰ ਨ ਮਿੱਤਰ ਸਾਧੂ ਸ੍ਰੀ ਕੈ ਮਿਤੋ ਮੀਕ ਹੈ ਭਗਵਤੀ ਛੰਦ ਤਵ ਪ੍ਰਸਾਦ ਕੇ ਜਹਰ ਜੂਰ ਹੈ ਕੇ ਹਾਜ਼ਰ ਹਜੂਰ ਹੈ ਸਾਹਿਬ ਦੇ ਬਾਗ ਹੈ ਕਿ ਹੁਸਨਲ ਚਿਰਾਗ ਹੈ ਕਰੀਮ ਹੈ ਕਿ ਰਾਜ ਕਰੀਮ ਹੈ ਜੀ ਦੇਹਾਂ ਦਾ ਕਿ ਰਾਜ ਕਰੇ ਹਿੰਦ ਹੈ ਕਮਾਲ ਕੇ ਹੁਸਨ
ਜਮਾਲ ਹੈ ਰਾਜਾ ਗਰੀਬ ਨਿਵਾਜ ਹੈ ਸਮਸਤੁਲ ਨਿਵਾਸ ਹੈ ਸਮਸਤੁਲ ਜੁਬਾਂ ਹੈ ਕੇ ਸਾਹਿਬ ਕਰਾ ਹੈ ਸਰਬਲ ਗਵਾਨ ਹੈ ਮੇ ਸੁਰਵਾਨ ਹੈ ਪਰਮ ਈਸਾ ਸਮਸਤੁਲ ਅਦੀਸ ਹੈ ਜਮਨੁਲ ਜਮਾ ਹੈ ਅਮੀਕੁਲ ਇਮਾ ਹੈ ਕਮਾਲ ਹੈ ਜੁਰਤ ਜਮਾਲ ਹੈ ਅਚਲੰਗ ਪ੍ਰਕਾਸ਼ ਹੈ ਕਮੇ ਤੋ ਸੁਭਾਸ ਹੈ ਕਰੁਣਾਲਿਆ ਹੈ ਅਰਕਾਲਿਆ ਹੈ ਈਸ਼ਵਰ ਹੈ ਪਰਮੇਸ਼ਵਰ ਹੈ ਧਰਨ ਹੈ ਜਗ ਕੇ ਕਰਨ ਹੈ ਸਰਵੰਭਰ ਹੈ ਸਰਵੰਕਰ ਹੈ ਕਰਮਾਕਰ ਹੈ ਵਿਸ਼ਵੰਭਰ ਹੈ ਬ੍ਰਹਮੰਡਸ ਹੈ ਖਲਖੰਡਸ ਹੈ ਜਪਾ ਜਪਾ ਥਪਾ ਥਪ ਹੈ ਅੰਮ੍ਰਿਤਾ ਅੰਮ੍ਰਿਤ ਹੈ ਕਰੁਣਾ ਕ੍ਰਿਤ ਹੈ ਅਮ੍ਰਿਤੇਸ਼ਵਰ ਹੈ ਪਰਮੇਸ਼ਵਰ ਹੈ ਅਜਮਾਕ੍ਰਿਤ ਹੈ ਅੰਮ੍ਰਿਤਾ ਅੰਮ੍ਰਿਤ ਹੈ ਵਿਸ਼ਵੰਭਰ ਹੈ ਕਰੁਣਾਲਯ ਹੈ ਭਵਭੰਜਨ ਹੈ ਰਗੰਜਨ ਹੈ ਅਭੰਕ੍ਰਿਤ ਸਰਵਾਕ੍ਰਿਤ ਹੈ ਪਰਮਾਤਮ ਹੈ ਸਰਵਾਤਮ ਹੈ ਭੁਜੰਗ ਪ੍ਰਯਾਤ ਛੰਦ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਰਾਜ ਸੰਗ ਤਾਮ ਸੰਗ ਸਾਂਤ ਰੂਪੇ ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਜਿੱਦ ਜੁਦੇ ਨਮੋ ਗਿਆਨ ਗਿਆਨੇ ਨਮੋ ਕਲਹ ਕਰਤਾ ਨਮੋ ਸਾਂਤ ਰੂਪੇ ਲੰਕਾ ਰੂਪੇ ਲੰਕਾਰ ਲੰਕੇ ਅਪੰਗੀ ਸਰੂਪੇ ਅਨੰਗੀ ਨਾਮੇ ਏਕ ਅਛਰੀ ਛੰਦ ਅਜੈ ਅਲੈ ਅਪੈ ਅਬੈ ਅਗਨ ਪੰਜ ਲੱਖ ਬਖ ਨਾਮ ਕਾਮ ਅਗਾਹ ਅਟਾ ਨਰਾਗੇ ਨਰੰਗੇ ਨਰੂਪੇ ਨਰੇਖੇ ਭੁਜੰਗ ਪ੍ਰਿਆਤ ਛੰਦ ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੇ ਕਾਮ ਵਿਭੂਤੇ ਸਮਸਤੁਲ ਸਰੂਪੇ ਸਦਾ ਸਚਦਾਨੰਦ ਸਤਰੰਗ ਪ੍ਰਣਾਸੇ ਪ੍ਰਣਾਸੀ ਦਯਾਲੰ ਸਰੂਪੇ ਇਕ ਓਅੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹੀ ਦਸਵੀਂ ਤਵ ਪ੍ਰਸਾਦ ਸਵਈਏ
ਸ਼ਰਾਵਕ ਸੁਧ ਸਮੂਹ ਸਿਧਾਨ ਕੇ ਸੁਰਾਰਧਨ ਸੁਧ ਸੁਧਾ ਦੇ ਸਾਰੇ ਦੇਸ ਕੋ ਦੇਖ ਰਹੇ ਹੋ ਮਤ ਸ੍ਰੀ ਭਗਵਾਨ ਕੀ ਭਾਈ ਕਿਰਪਾ ਹੂਤੇ ਮਾਤੇ ਮਤੰਗ ਜਰੇ ਜਰ ਸੰਗ ਹੋਰ ਕੁਰੰਗ ਕੁਰੰਗ ਸਿਕੂਦਤ ਜਾਣ ਕੇ ਭੂਪ ਭਲੀ ਬੇਦ ਭਏ ਤੋ ਕਹਾ ਭਏ ਭੂਪਤ ਸਭ ਦੇਸ ਦਿਸਾਨ ਕੂੜਕ ਜਾਣ ਕੇ ਸੁੰਦਰ ਭੂਤ ਭਵਿੱਖ ਭਵਾਨ ਕੇ ਭੂਪਤ ਸ੍ਰੀ ਪਦ ਸ੍ਰੀ ਭਗਵਾਨ ਭਜੇ ਬਿਨਾਨ ਦਇਆ ਦਮਦਾਨ ਪੁਰਾਨ ਕਤੇਬ ਕੁਰਾਨ ਹਰ ਜਤੀ ਜਤ ਧਾਰਨ ਭਜੇ ਬਿਨ ਭੂਪਤ ਸਿਪਾਹ ਦੁਰੰਤ ਦੁਬਾਹਾ ਪਾਰੇ ਗੁਮਾਨ ਭਰੇ ਮਨ ਮੈਂ ਮਰੋਰ ਮਵਾਸਨ ਸ੍ਰੀ ਪਦ ਸ੍ਰੀ ਭਗਵਾਨ ਕਿਰਪਾ ਬਿਨ ਚਲੇਂਗੇ ਪਾਰ ਵੱਡੇ ਬਰੀਆ ਦੇ ਸਮਲਿੰਦ ਮਵਾਸਨ ਗੜਾਨ ਕੇ ਤੋੜਨ ਹਾਰ ਸਾਹਿਬ ਸ੍ਰੀ ਸਭ ਕੋ ਸਿਰ ਨਾਇਕਿੰਦਨ ਸਾਚਰ ਦੇਵ ਜਤੇ ਜਲ ਮੈਂ ਥਲ ਮੈਂ ਪ੍ਰਤਾਪਨ ਬਾੜ ਜੈਤ ਧੋਣਾ ਸਮੂਹ ਪ੍ਰਸੰਨ ਫਿਰਿਆ ਜਾਗ ਮਾਧਵ ਇੰਦਰ ਗਜਿੰਦਰ ਨਿਰਾਤਪ ਸਨਾਨ ਗਜਾ ਦਿਖਦਾਨ ਸਿਰ ਬਿਸਨ ਸਚੀ ਪਾਤਰ ਸ੍ਰੀ ਪਤ ਕੇ ਪ੍ਰਸ ਹੈ ਪਾਗ ਭਇਓ ਜੋ ਦੂਰ ਲੋਚਨ ਮੂੰਦ ਕੈ ਧਿਆਨ ਫਿਰਿਓ ਲੀਏ ਸਾਥ ਸਮੁੰਦਰਨ ਬਿਖਿਆਨ ਸੋ ਬੈਠ ਕੈ ਸਾਚ ਕਹੋ ਸੁਣ ਲੇ ਹੋ ਸਭੈ ਲੈ ਪਾਹਨ ਪੂਜ ਧਰਿਓ ਸਿਰ ਰੱਖਿਓ ਹਰ ਅਵਾਜੀ ਦਿਸਾ ਮੈਂ ਭੂਤਾਨ ਕੋ ਪੂਜਤ ਹੈ ਪਾਸ ਔਰ ਜੀਵ ਸਭ ਕੀ ਜਗ ਭੂਤਾਨ ਕੋ ਪੂਜਤ ਹੈ ਪਾਸ ਔਰ ਕ੍ਰਿਆ ਔਰ ਜੀਵ ਸਭ ਹੀ ਜਗ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚਾਉ ਪਈ ਹਮਰੀ ਕਰੋ ਹਾਥ ਦੈ ਰੱਛਾ ਚੰਦਨ ਮਨ ਰਹਿ ਹਮਾਰਾ ਦੁਸਟ ਸਭੈ ਤੁਮ ਘਾਵੋਸਾ ਮੋਰੂ ਪਰਿਵਾਰਾ ਰੱਛਾ ਨੇ ਜੋ ਕਰਦਾ ਕਰਿਆ ਪੂਰਨ ਹੋਏ ਹਮਾਰੀ ਆਸਾ ਛਾਟ ਕੋਈ ਅਵਰ ਨਾ ਧਿਆਨ ਸੇਵਕ ਸੇਖੇ ਹਮਾਰੇ ਕਾਰਿਆ ਸਦਾ ਹਮਾਰੇ ਪੱਛਾ ਮੋਹਿ ਰਾਖਨ ਹਾਰੇ ਬੰਦ ਦੁਸ਼ਟਨ ਕੇ ਹੰਤਾ ਬ੍ਰਹਮਾ ਬਪ ਧਰਾ ਕਰ ਬਿਸਨ ਪ੍ਰਕਾਸ਼ ਜੋਗੀ ਸ਼ਿਵ ਕੀ ਜਮਨਕਾਲ ਸਭ ਲੋਕ ਸਵਾਰਾ ਸਭ ਜਗਤ ਬਨਾਯੋ ਆਦਿ ਅੰਤ ਏ
ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਦਾ ਚੰਨਾ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਿਗੁਰਨ ਕੋ ਪਰ ਮੋਹਬਤ ਕੀਓ ਘਟ ਕੇ ਅੰਤਰ ਕੀ ਜਾਣ ਭਲੇ ਬੁਰੇ ਕੀ ਪੀਰ ਪਛਾਣਤ ਜੀ ਨੇ ਕੁੰਚਰੇ ਸਥੂਲਾ ਸਾਧ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧ ਕੇ ਸੁਖੀ ਤੇ ਕੀ ਪੀਰ ਪਛਾਣੈ ਘਟ ਘਟ ਕੇ ਪੜ ਪੜ ਕੀ ਜਾਣੈ ਜਦ ਕਰਖ ਕਰਾ ਕਰਤਾਰਾ ਕਰਖ ਕਰਤ ਹੋ ਕਬ ਜੇਤੇ ਬਦਨ ਸਿਰੇ ਸਟੇ ਸਭ ਧਾਰੇ ਰਹਤ ਨਿਰਾਲੰਕਾਰ ਨਿਰਵਿਕਾਰ ਨਿਰਲੰਬੂੜ ਚਾਰਤ ਭੇਦਾ ਕਉ ਕਰ ਪਾਹਨ ਅਨੁਮਾਨ ਦੇਵ ਕਉ ਕਹਤ ਸਦਾ ਸੇ ਆਪਣੀ ਬੁੱਧ ਹੈ ਜੇਤੀ ਤੁਮਰਾ ਲਖਾ ਨ ਜਾਏ ਪਸਾਰਾ ਰੂਪ ਅਨੂਪ ਸਰੂਪਾ ਜਿਹੜੇ ਜਸਿਤ ਜਕੀਨੀ ਫੂਲ ਰਾਜਾ ਹੋ ਬੈਠਾ ਸ੍ਰੀ ਸ੍ਰੀ ਸਟ ਇਹ ਦਿਖਾਇਆ ਚੰਪਾ ਖਬਰ ਅੱਛਾ ਮੇਰੀ ਤੁਮ ਕਰੋ ਸਟ ਜਿੱਤੇ ਉੱਠ ਵਤੋ ਪਾਤਾ ਤਬ ਸਰ ਨਹੀਂ ਪਰੇ ਜਮਨ ਪਗ ਪਰੇ ਤਿਉਹਾਰੇ ਕੱਲ ਕੋ ਇੱਕ ਵਾਰ ਧਿਆਏ ਹੈ ਰੱਖਿਆ ਹੋਏ ਤਾਂ ਹੀ ਸਭ ਕਾਲ ਦ੍ਰਿਸ ਟੇ ਤਨ ਜਾਹੇ ਨਿਹਰੇ ਹੋਏ ਸਿੱਧ ਧਰਮ ਸਭ ਹੋਈ ਇੱਕ ਵਾਰ ਜਿਨ ਤੂੰ ਮੈਂ ਸੰਭਾਰਾ ਜਨ ਨਰ ਨਾਮ ਤਿਉਹਾਰੋ ਕਹਾ ਖੜਕ ਗੇਤ ਮੈਂ ਸਰਣ ਤਿਉਹਾਰੀ ਸਰਬ ਠੌਰ ਮੋਹੋ ਸਹਾਈ ਪਾਦਰੀ ਹੰਬਰ ਜਗ ਮਾਤਾ ਸਕਲ ਦੇਹ ਕੋ ਹਰਤਾ ਆਸ ਧੁਦ ਜਬ ਭਏ ਦਯਾਲਾ ਮਨ ਵਾਂਛਤ ਫਲ ਪਾਵੈ ਸੋਈ ਗੁੰਗ ਜੋ ਆਖੇ ਸੁਰਸ ਨਾ ਪਾਵਈ ਭੂਖ ਦਰਦ ਭਾਉ ਨਿਕਟ ਨਾ ਤਿਨ ਨਰਕੇ ਰਹਿ ਸੰਬਤ ਸਤਰ ਸਹਸ ਪਣਜੀ ਅਸ਼ਟਮੀ ਰਵਾਰਾ ਸਾਇਆ ਪਾਏ ਗਹੇ ਜਬ ਤੇ ਤੁਮਰੇ ਰਾਮ ਰਹੀਮ ਪੁਰਾਨ ਕੁਰਾਨ ਸਿਮਰਤ ਸ਼ਾਸਤਰ ਵੇਦ ਸਭੈ ਸ੍ਰੀ ਅਸ ਪਾਨ ਕ੍ਰਿਪਾ ਤੁਮਰੀ ਕਰ ਦੋਹਰਾ ਸਗਲ ਦੁਆਰ ਕੋ ਸਤਿਗੁਰ ਪ੍ਰਸਾਦ ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਦਾ ਪਾਇਆ ਸਹਜ ਸੇਤੀ ਰਾਗ ਰਤਨ ਪਰਵਾਰ ਪਰਿਆ ਸਭ ਦੋਤਾ ਗਾ ਬਹੁ ਹਰੀ ਕੇਰਾ ਨਾਨਕ ਆਨੰਦ ਹੋਆ ਹੇ ਮਨ ਮੇਰਿਆ ਹਰ ਨਾਲ ਰਹੋ ਤੂੰ ਮਨ ਮੇਰੇ ਅੰਗੀਕਾਰ ਹੋ ਕਰੇ ਤੇਰਾ ਸਪਨਾ ਗੱਲਾਂ
ਸਮਰੱਥ ਸੁਆਮੀ ਕਹਿ ਨਾਨਕ ਮਨ ਮੇਰੇ ਸਾਚੀ ਸਾਹਿਬਾ ਘਰ ਤਾਂ ਤੇਰਾ ਸਭ ਕੁਛ ਹੈ ਸਦਾ ਸਿਫਤ ਸਲਾਹ ਤੇਰੀ ਰਾਮ ਜਨ ਕੈ ਮਨ ਵਸਿਆ ਕਹਿ ਨਾਨਕ ਸੱਚੀ ਸਾਹਿਬ ਸਾਚਾ ਨਾਮ ਮੇਰਾ ਆਧਾਰੋ ਸੁਖ ਮਨ ਆਏ ਵਸਿਆ ਕੁਰਬਾਨ ਕੀਤਾ ਗੁਰੂ ਬਿਟ ਹੋ ਨਾਨਕ ਸੁਣ ਹੋ ਸੰਤ ਹੋ ਸਾਚਾ ਨਾਮ ਮੇਰਾ ਆਧਾਰ ਹੋ ਸੁਭਾਗੈ ਸ਼ਬਦ ਬਾਜੇ ਪੰਚ ਦੂਤ ਤੁਦ ਵਸ ਕੀਤੇ ਪਾਇਆ ਤੁਦ ਜਿਨ ਕਹੋ ਕਹਿ ਨਾਨਕ ਤਹ ਸੁਖ ਹੁਆ ਸਾਚੇ ਦਾ ਬਿੰਦੇ ਨਿਮਾਣੇ ਸਮਰਥ ਕੋਈ ਨਾਹੀ ਹੋਰ ਥਾਉ ਨਾਹੀ ਕਹਿ ਨਾਨਕ ਲਿਵੈ ਬਾਜੋ ਆਨੰਦ ਆਨੰਦ ਸਭ ਕੋ ਕਹਿ ਜਾਣਿਆ ਆਨੰਦ ਸਦਾ ਗੁਰ ਤੇ ਕਰ ਕਿਰਪਾ ਗਿਲ ਵਿਖ ਕੱਟੇ ਜਿਨ ਕਾ ਮੋਹ ਟੁੱਟਾ ਕਹਿ ਨਾਨਕ ਇਹੋ ਆਨੰਦ ਹੈ ਬਾਬਾ ਜਿਸ ਤੂੰ ਦੇਹ ਸੋ ਜਨ ਦੇਹ ਜਿਸਨੋ ਭਰਮ ਭੂਲੇ ਫਿਰ ਦਸ ਦਿਸ ਗੁਰ ਪ੍ਰਸਾਦੀ ਮਨ ਭਇਆ ਨਿਰਮਲ ਕਹਿ ਨਾਨਕ ਜਿਸ ਦੇਹ ਪਿਆਰੇ ਆਪ ਹੋ ਸੰਤ ਪਿਆਰੇ ਹੋ ਕਰ ਕਹਾਣੀ ਕਥ ਕੇਰੀ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਹੋ ਗੁਰੂ ਕੇਰਾ ਕਹਿ ਨਾਨਕ ਸੁਣ ਹੋ ਸੰਤ ਹੋ ਇਹ ਮਨ ਚੰਚਲਾ ਰਾਈ ਨਾ ਪਾਇਆ ਕਿਨੈ ਇਹ ਮਾਇਆ ਮੋਹਣੀ ਮਾਇਆ ਤਾਂ ਮੋਹਣੀ ਤਨਾ ਕੀਤੀ ਬਾਣ ਕੀਤਾ ਦਸੈ ਬਿਟ ਹੋ ਕਹਿ ਨਾਨਕ ਮਨ ਚੰਚਲ ਇਹ ਮਨ ਪਿਆਰਿਆ ਇਹੋ ਕੁਟੰਬ ਤੂੰ ਜੇ ਦੇਖਦਾ ਸਾਥ ਤੇਰਾ ਚੱਲੇ ਨਾ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਕਹਿ ਨਾਨਕ ਮਨ ਪਿਆਰੇ ਭਗਵਾਨ ਗੋਚਰਾ ਤੇਰਾ ਅੰਤ ਨਾ ਪਾਇਆ ਜੰਤ ਸਭ ਖੇਲ ਤੇਰਾ ਆਖੇ ਤਾਂ ਵੇਖ ਹੈ ਸਭ ਤੂੰ ਹੈ ਨਾਨਕ ਤੂੰ ਸਦਾ ਗਮ ਹੈ ਸੁਰ ਨਰ ਮੁਨ ਜਨ ਅੰਮ੍ਰਿਤ ਖੋਜ ਦੇ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਜੀਵ ਜੰਤ ਸਭ ਤੋਂ ਦੁ ਪਾਏ ਲਭ ਲੋਭ ਅਹੰਕਾਰ ਚੁਕਾ ਹੈ ਨਾਨਕ ਜਿਸ ਨੂੰ ਆਪ ਤੁਠਾ ਅੰਗੀ ਚਾਲ ਨਿਰਾਲੀ ਲਭ ਲੋਭ ਅਹੰਕਾਰ ਤਾਜ ਤ੍ਰਿਸ਼ਨਾ ਸੁਣਿਆ ਹੋ ਤਿੱਖੀ ਵਾਲ ਹੋ ਨਿੱਕੀ ਗੁਰ ਪ੍ਰਸਾਦੀ ਜਿਨੀ ਆਪ ਤਜਿਆ ਕਹਿ ਨਾਨਕ ਚਾਲ ਭਗਤਾ ਜੋ ਤੂੰ ਚਲਾਏ ਇਹ ਤਵ ਚੱਲ ਹੈ ਸੁਆਮੀ ਤੂੰ ਚਲਾਏ ਇਹ ਤਵੈ ਚੱਲ ਕਰ ਕਿਰਪਾ ਜਨ ਨਾਮ ਲਾਏ ਜਿਸਨੂੰ ਕਥਾ ਸੁਣਾਏ ਆਪਣੀ ਕਹਿ ਨਾਨਕ ਸੱਚੇ ਸਾਹਿਬ ਇਹੋ ਸੋਹਿਲਾ ਸ਼ਬਦ ਸੁਹਾਵਾ ਸਤਿਗੁਰੂ ਸੁਣਾਇਆ ਤਿਨ ਕੈ ਮਨ ਵਸਿਆ ਲਿਖਿਆ ਫਿਰ ਹੇ ਕਨੇਰੇ ਕਰੇ ਗੱਲਾਂ ਕਹਿ ਨਾਨਕ ਸ਼ਬਦ ਸੋਹਿਲਾ ਪਵਿੱਤ ਹੋਏ ਸੇ ਜਨਾ
ਜਾਗ ਤੇ ਆਇਆ ਪਵਿੱਤ ਹੋਏ ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਦੇ ਪਵਿੱਤ ਸੁਣਦੇ ਪਵਿੱਤ ਹੈ ਨਾਨਕ ਸੇ ਪਵਿੱਤ ਕਰਮੀ ਸਹਿਜ ਨਾ ਉਪਜੈ ਨਾ ਜਾਏ ਸਹਸਾ ਕਤਾ ਸੰਜਮ ਸਹਸਾ ਜੀਉ ਮਲੀਨ ਹੈ ਮਨ ਧੋਬ ਖੋ ਸਬਦ ਲਾਗ ਹੋ ਕਹਿ ਨਾਨਕ ਗੁਰ ਪ੍ਰਸਾਦੀ ਸਹਜ ਉਪਜੈ ਜੀ ਅਹੋ ਮੈਲੇ ਬਾਹਰ ਖੋ ਨਿਰਮਲ ਇਹ ਦਿਸਣਾ ਵੱਡਾ ਰੋਗ ਲੱਗਾ ਮੈਂ ਨਾਮ ਉੱਤਮ ਨਾਨਕ ਜਿਨ ਸੱਚ ਤਜਿਆ ਨਿਰਮਲ ਬਾਰ ਹੋ ਨਿਰਮਲ ਨਿਰਮਲ ਕੀ ਸੋਏ ਪਹੁੰਚਾ ਨਾਹੀਂ ਜਿਨ ਖਟਿਆ ਨਾਨਕ ਜਿਨ ਮਨ ਨਿਰਮਲ ਦੇਖੋ ਸਿੱਖ ਗੁਰੂ ਸੇਤੀ ਸਨ ਮੁਖ ਹੋਵੇ ਚਰਨ ਹਿਰਦੈ ਧਿਆਏ ਆਪ ਛੱਡ ਸਦਾ ਰਹਿ ਪਰਣੈ ਕਹਿ ਨਾਨਕ ਸੁਣ ਹੋ ਸੰਤ ਹੋ ਜੇ ਕੋ ਗੁਰਦੇ ਵੇ ਮੁਖ ਹੋਵੇ ਪਾਵੈ ਮੁਕਤ ਨਾ ਹੋਰ ਥੈ ਕੋਈ ਹੇਕ ਜੂਨੀ ਭਰਮੇ ਆਵੈ ਫਿਰ ਮੁਕਤ ਪਾਏ ਲਾਗ ਚਰਣੀ ਕਹਿ ਨਾਨਕ ਵਿਚਾਰ ਦੇਖ ਹੋ ਆਵ ਹੋ ਸਿੱਖ ਸਤ ਗੁਰੂ ਕੇ ਪਿਆਰੇ ਹੋ ਸੱਚੀ ਬਾਣੀ ਬਾਣੀ ਤਗ ਆਵ ਹੋ ਗੁਰੂ ਕੇਰੀ ਜਿਨ ਕੋ ਨਦਰ ਕਰਮ ਹੋਵੈ ਹੋ ਅੰਮ੍ਰਿਤ ਸਦਾ ਰਹ ਹੋ ਹਰ ਰੰਗ ਕਹਿ ਨਾਨਕ ਸਦਾ ਗਾਵ ਹੋ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ ਕਹਦੇ ਕੱਚੇ ਸੁਣਦੇ ਕੱਚੇ ਹਰ ਹਰ ਨਿਤ ਕਰੇ ਰਸਨਾ ਕਿਤ ਜਿਨ ਕਾਹਿਰ ਲਿਆ ਮਾਇਆ ਕਹਿ ਨਾਨਕ ਸਤਿਗੁਰੂ ਬਾਜ ਹੋ ਗੁਰ ਕਾ ਸਬਦ ਰਤਨ ਹੈ ਸਬਦ ਰਤਨ ਜਿਤ ਮਨ ਲਾਗਾ ਸਬਦ ਸੇਤੀ ਮਨ ਮਿਲਿਆ ਆਪੇ ਹੀਰਾ ਰਤਨ ਆਪੇ ਕਹਿ ਨਾਨਕ ਸਬਦ ਰਤਨ ਹੈ ਸਿਵ ਸਖਤ ਆਪ ਉਪਾਏ ਕਹਿ ਕਰਤਾ ਹੁਕਮ ਵਰਤਾਏ ਆਪ ਵੇਖੈ ਕੋੜੇ ਬੰਧਨ ਹੋਵੇ ਮੁਕਤ ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੇ ਕਹਿ ਨਾਨਕ ਆਪ ਕਰਤਾ ਸਿਮਰਤੇ ਸਾਸਤ੍ਰ ਪੁਨ ਪਾਪ ਵਿਚਾਰ ਦੇ ਸਦਾ ਸਾਨ ਨਾ ਜਾਣੀ ਗੁਰੂ ਬਾਜ ਹੋ ਗੁਣੀ ਸੰਸਾਰ ਭ੍ਰਮ ਸੁਤਾ ਹੋਰ ਕਿਰਪਾ ਤੇ ਸੇ ਦਿਨ ਜਾਗੇ ਕਹਿ ਨਾਨਕ ਸੋ ਤਤ ਪਾਏ ਮਾਤਾ ਕੇ ਉਧਰ ਮਹਿ ਪ੍ਰਤਪਾਲ ਕਰੇ ਮਨ ਹੋ ਕਿਉਂ ਵਿਸਾਰੀਐ ਇਹ ਵਿੜਦਾਤਾ ਉਸ ਨੂੰ ਕਿਹੋ ਪੋਹੇ ਨਾ ਸਕੀ ਆਪਣੇ ਲਿਵ ਆਪੇ ਲਾਏ ਕਹਿ ਨਾਨਕ ਇਹ ਵਿੜਦਾਤਾ ਐਸੀ ਅਗਨ ਉਦਰ ਮੈਂ ਮਾਇਆ ਅਗਨ ਸਭ ਇੱਕੋ ਜਿਹੀ ਨਾਤਿਸ ਪਾਣਾ ਤਾਂ ਜੰਮਿਆ ਲਿਵ ਸੁਰਗੀ ਲੱਗੀ ਤ੍ਰਿਸ਼ਨਾ ਇਹ ਮਾਇਆ ਜਿਤ ਹਰ ਵਿਸਰੈ ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲੱਗੀ ਹਰ ਆਪ ਅਮੋਲਕ ਹੈ ਅਮੋਲ ਨਾ ਪਾਇਆ ਜਾਏ ਕਿਸੈ ਵਿਟੋ ਐਸਾ ਸਤਿਗੁਰ ਜੀ ਮਿਲੈ ਜਿਸ ਦਾ ਜੀਉ ਤਿਸ ਮਿਲ ਰਹਿ ਹਰ ਆਪ ਅਮੋਲਕ ਹੈ ਹਰ ਰਾਸ ਮੇਰੀ ਮਨ ਮਨ ਜਾ ਰਾ ਸਤਿਗੁਰ
ਤੇ ਰਾਤ ਜਾਣੀ ਹਰ ਹਰ ਨਿਤ ਜਪੇ ਅਹੋ ਜੀ ਅਹੋ ਇਹੋ ਤਨ ਤਨਾ ਮਿਲਿਆ ਰਹਿਮਾਨ ਕਰ ਰਾਸ ਮੇਰੀ ਰਸਨਾ ਤੂੰ ਅਨ ਰਸ ਰਾਚ ਰਹੀ ਪਿਆਸ ਨਾ ਜਾਏ ਹੋਰ ਤਕਤੈ ਹਰ ਰਸ ਪਾਏ ਪੱਲੇ ਪੀਏ ਹਰ ਰਸ ਹਰ ਰਸ ਕਰਮੀ ਪਾਈਐ ਕਹਿ ਨਾਨਕ ਹੋਰ ਅਨ ਰਸ ਸਭ ਵਿਸਰੇ ਹੇ ਸ੍ਰੀ ਰਾਮ ਮੇਰਿਆ ਹਰ ਜੋਤ ਰੱਖੀ ਤੁਧ ਵਿੱਚ ਆਪੇ ਮਾਤਾ ਆਪੇ ਪਿਤਾ ਪ੍ਰਸਾਦੀ ਬੁਝਿਆ ਤਾਂ ਚਲਤ ਹੋਆ ਕਹਿ ਨਾਨਕ ਸਿਰਸਟ ਕਾ ਮੂਲ ਰਚਿਆ ਜੋਤ ਰਾਖੀ ਤਾਂ ਤੂੰ ਜਮ ਆਇਆ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ ਹਰ ਗਾਓ ਮੰਗਲ ਨਿਤ ਸਖੀਏ ਸੋ ਦੁਖ ਨਾ ਵਿਆਪੇ ਚਰਨ ਲਾਗੇ ਦਿਨ ਸੁਭਾਗੇ ਅਨਹਤ ਬਾਣੀ ਗੁਰ ਸ਼ਬਦ ਜਾਣੀ ਕਹਿ ਨਾਨਕ ਪ੍ਰਭ ਆਪ ਮਿਲਿਆ ਏ ਸਰੀਰਾ ਮੇਰਿਆ ਕਰਮ ਕਮਾਇਆ ਤੁਧ ਸਰੀਰਾ ਹਰ ਤੇਰਾ ਰਚਨ ਰਚਿਆ ਹਰ ਪ੍ਰਸਾਦੀ ਹਰ ਮਨ ਵਸਿਆ ਨਾਨਕ ਇਹੋ ਸਰੀਰ ਪ੍ਰਵਾਨ ਹੋਆ ਹੇ ਨੇਤਰ ਹੋ ਮੇਰੇ ਹੋ ਹਰ ਬਿਨਵਰ ਨਾ ਦੇਖ ਹੋ ਕੋਈ ਇਸ ਸੰਸਾਰ ਤੁਮ ਦੇਖ ਦੇ ਪ੍ਰਸਾਦੀ ਬੁਝਿਆ ਜਾ ਵੇਖਾ ਹਰ ਇੱਕ ਹੈ ਨਾਨਕ ਨੇਤਰ ਅੰਧ ਸੇ ਸ਼੍ਰਵਣ ਹੋ ਮੇਰੇ ਉਹ ਸਾਚਾ ਸੁਣਨਾ ਨੂੰ ਪਠਾਏ ਸਰੀਰ ਲਾਏ ਸਤ ਬਾਣੀ ਇੱਕ ਸੁਣੀ ਮਨ ਤਨ ਹਰਿਆ ਹੁਆ ਰਸਨਾ ਰਸ ਸਮਾਣੀ ਸੱਚ ਅਲਖ ਵਿਡਾਣੀ ਹਕੀਕਤ ਕਹੀ ਨਾ ਜਾਏ ਹੈ ਨਾਨਕ ਅੰਮ੍ਰਿਤ ਨਾਮ ਸੁਣ ਹੋ ਪਵਿੱਤਰ ਹੋ ਸੱਚ ਹੈ ਸੁਣੈ ਨੂੰ ਪਠਾਏ ਫਾਂਦਰ ਰੱਖ ਕੇ ਵਾਜਾ ਪਾਉਣ ਨੌ ਦੁਆਰੇ ਪ੍ਰਗਟ ਕੀਏ ਦੁਆਰੇ ਲਾਏ ਭਾਵਨੇ ਅਨੇਕ ਰੂਪ ਨਾਉ ਨਵ ਨਿਧ ਨਾਨਕ ਹਰ ਪਿਆਰਾ ਜੀਉ ਅੰਦਰ ਰੱਖ ਕੇ ਵਾਜਾ ਪਾਵਣ ਮਜਾਇਆ ਸਾਚਾ ਸੋਹਿਲਾ ਆਪ ਖੋਤਾ ਸੋਹਿਲਾ ਘਰ ਸਾਚਾ ਹੈ ਸਚੋ ਧਿਆਵ ਹੀ ਜਾ ਤੁਧ ਭਾਵ ਹੇ ਇਹੋ ਸੱਚ ਸਭਨਾ ਕਾ ਖਸਮ ਹੈ ਨਾਨਕ ਸੱਚ ਸੋਹਿਲਾ ਅਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਮਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਪੁਨੀਤ ਕਹਤੇ ਪਵਿੱਤਰ ਅਸੁਰ ਰਹਿਆ ਭਰਪੂਰੇ ਮਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣਤੇ ਪੁਨੀਤ ਕਹਤੇ ਪਵਿੱਤਰ ਸਤਿਗੁਰ ਰਹਿਆ ਭਰਪੂਰੇ ਮਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸਖਾ ਗਿਆਨ ਭੰਜਨ ਗੁਰਦੇਵ ਦਾਤਾ ਹਰ ਨਾਮ ਉਪਦੇਸ਼ ਗੁਰਦੇਵ ਸਾਂ ਤੇ ਸਤ ਬੁੱਧ ਮੂਰਤ ਗੁਰਦੇਵ ਤੀਰਥ ਅੰਮ੍ਰਿਤ ਸਰੋਵਰ ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਆਦਿ ਜੁਗਾਦ ਜੁਗ ਜੁਗ
ਹਰ ਜਪ ਕੁਦਰਾ ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਮੂੜ ਪਾਪੀ ਚਿਤ ਲਗ ਕਰਾ ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਇਹੋ ਸਲੋਕ ਆਦ ਅੰਤ ਪੜਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂੰ ਠਾਕੁਰ ਤੁਮਰੀ ਗਤ ਮਿਤ ਤੁਮਹੀ ਜਾਣੀ ਨਾਨਕ ਦਾਸ ਤੁਧਿਆ ਗੇ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਵਾਹਿਗੁਰੂ ਕਹੁ ਨਾਨਕ ਸਭ ਕੋਈ ਨਾਉ ਨ ਜਾਣੇ ਬੋਲਾਂ ਜੀ ਸਤਨਾਮ ਸ਼੍ਰੀ ਵਾਹਿਗੁਰੂ ਤਿੰਨੇ ਤਾਪ ਨਿਵਾਰਨ ਹਾਰਾ ਦੁਖੰਤਾ ਸੁਖਰਾਸ ਤਾ ਕੋ ਬਿਗਰ ਨ ਕੋ ਲਾਗੇ ਜਾ ਕੀ ਪ੍ਰਭ ਆਗੇ ਅਰਦਾਸ ਅਰਦਾਸ ਏਕ ਓਂਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗੋਤੀ ਜੀ ਸਹਾਏ ਵਾਰ ਸ਼੍ਰੀ ਭਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗੋਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ ਫਿਰੰਗਤ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ ਸ਼੍ਰੀ ਹਰ ਕ੍ਰਿਸ਼ਨ ਤੇ ਆਈਏ ਜਿਸ ਡਿੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਘਰ ਨੌ ਨਿਧੀ ਆਵੇ ਥਾਏ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਅੰਮ੍ਰਿਤ ਦੇ ਦਾਤੇ ਸਰਬੰਸ ਦੇ ਦਾਨੀ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਚਵਰ ਛਤਰ ਤਖਤ ਦੇ ਮਾਲਿਕ ਗੱਦੀ ਨਸ਼ੀਨ ਹਾਜ਼ਰ ਹਜ਼ੂਰ ਪ੍ਰਗਟੀ ਜੋਤ ਸਾਹਿਬੇ ਕਮਾਲ ਹੁਸਨਲ ਚਿਰਾਗ ਵਾਲੀਏ ਦੋ ਜਹਾਂ ਬਾ ਕਮਾਲ ਸਰਬ ਕਲਾ ਭਰਪੂਰ ਹਾਜ਼ਰ ਹਜ਼ੂਰ ਜਾਇਲਾ ਜ਼ਹੂਰ ਧਨ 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 ਜੁਗੋ ਜੁਗੇ ਅਟਲ ਗਰੀਬ ਨਿਵਾਜ ਬਖਸ਼ਣ ਹਾਰ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਪੰਜਾਂ ਪਿਆਰਿਆਂ ਪਿਆਰੇ ਬਾਈ ਦਇਆ ਸਿੰਘ ਜੀ ਪਿਆਰੇ ਬਾਈ ਧਰਮ ਸਿੰਘ ਜੀ ਪਿਆਰੇ ਬਾਈ ਹਿੰਮਤ ਸਿੰਘ ਜੀ ਪਿਆਰੇ ਬਾਈ ਮੋਖਮ ਸਿੰਘ ਜੀ ਪਿਆਰੇ ਬਾਈ ਸਾਹਿਬ ਸਿੰਘ ਜੀ ਚੌਹਾਂ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਸਾਹਿਬਜ਼ਾਦਾ ਚਾਲੀ ਮੁਕਤੀਆਂ ਹੱਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਜੀ ਵੰਡ ਕੇ ਛਕਿਆ ਦੇਖ ਚਲਾਈ ਦੇਖ ਵਹਾਈ ਦੇਖ ਕੀ ਅੰਡਿਟ ਕੀਤਾ ਤਿਨਾ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ੀਸ਼ ਦਿੱਤੇ ਜੀ ਬੰਦ ਬੰਦ ਕਟਵਾਏ ਖੋਪੜੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਿਰਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੀ ਹਾਰਿਆ ਸਿੱਖੀ ਕੇਸ਼ਾਂ ਸਵਾਸਾ ਸੰਗ ਨਿਭਾਈ ਜਿਨ੍ਹਾਂ ਮਾਵਾਂ ਨੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਵਾਏ ਸਵਾ ਸਵਾ ਮਨ ਦੇ ਪੀਸਣ ਪੀਸੇ
ਆਖੀ ਸਾਹਿਬ ਨੇ ਬੱਚਿਆਂ ਨੂੰ ਨੇਜਿਆਂ ਤੇ ਟੰਗਵਾਇਆ, ਸਿੱਖੀ ਸਿਦਕ ਨਿਹਾਰਿਆ। ਜਨਾਬ ਜੀ ਦੇ ਪਿਆਰੇ ਗੁਰਸਿੱਖ ਨੇ ਆਪਣੇ ਬੱਚੇ ਦਾ ਧੜਕਦਾ ਕਲੇਜਾ ਮੂੰਹ ਵਿੱਚ ਪਵਾਇਆ, ਆਪ ਜੀ ਦਾ ਭਾੜਾ ਸੱਤ ਸੱਤ ਕਰਕੇ ਮੰਨਿਆ। ਜਿਨ੍ਹਾਂ ਆਪ ਜੀ ਦੇ ਪਿਆਰੇ ਗੁਰਸਿੱਖਾਂ ਨੇ ਪੁੱਠੀ ਖੱਲਾ ਲੁਹਾਈਆਂ, ਤਿਨ੍ਹਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ, ਤਖਤ ਸ੍ਰੀ ਹਜ਼ੂਰ ਸਾਹਿਬ ਜੀ, ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਜੀ, ਤਖਤ ਸ੍ਰੀ ਦਮਦਮਾ ਸਾਹਿਬ ਜੀ, ਤਖਤ ਸ੍ਰੀ ਪਟਨਾ ਸਾਹਿਬ ਜੀ, ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ, ਸਰਬੱਤ ਗੁਰਦੁਆਰਿਆਂ ਸਮੂਹ ਨਿਸ਼ਾਨ ਸਾਹਿਬਾਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਿਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਜੀ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵਨ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਕਸ਼ਿਆ ਰਹਿਤ, ਦੇਗ ਤੇਗ ਫਤਿਹ ਬਿਰਧ ਕੀ ਪੈਜ, ਪੰਥ ਕੀ ਜੀਤ ਸ਼੍ਰੀ ਸਾਹਿਬ ਜੀ ਸਹਾਏ, ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗੀ ਅਟਲ ਧਰਮ ਕਾ ਜੈਕਾਰ ਹੋਵੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰੱਖ ਆਪ ਵਾਹਿਗੁਰੂ, ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਜੀ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਡਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਪਤਿਆਂ ਦੀ ਪਤ, ਨਿਗਤਿਆਂ ਦੀ ਗਤ, ਨਿਲਜਿਆਂ ਦੇ ਲੱਜ, ਨਿਘਰਿਆਂ ਦੇ ਘਰ, ਨਿਛਤਿਆਂ ਦੇ ਛੱਤ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੀ ਅਪਾਰ ਕਿਰਪਾ ਬੇਅੰਤ ਰਹਿਮਤਾਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੀ ਮਹਿਰ ਸਦਕਾ ਨਵੇਂ ਸਾਲ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੀ ਸੰਗਤਾਂ ਪਾਸੋਂ ਜਿਹੜੇ ਦੀਵਾਨ ਉੜੀਕੇ ਗਏ ਸਨ ਗੁਰੂ ਸਾਹਿਬ ਜੀਓ, ਆਪ ਜੀ ਦੀ ਛੱਤਰ ਛਾਇਆ ਹੇਠ ਸੋਹਣੇ ਦੀਵਾਨ ਸੱਜੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਸੱਜੇ ਦੀਵਾਨਾਂ ਅੰਦਰ ਸੋਧਰ ਰਹਿਰਾ ਸਾਹਿਬ ਜੀ ਦੇ ਪਾਠ ਕੀਤੇ ਗਏ ਨੇ ਜੀ, ਪਾਠ ਉਪਰੰਤ ਕੀਰਤਨ ਦੀ ਹਾਜ਼ਰੀ ਲਾਈ ਗਈ ਹੈ ਜੀ, ਨਾਮ ਸਿਮਰਨ ਕੀਤੇ ਗਏ ਨੇ ਗੁਰੂ ਸਾਹਿਬ ਜੀਓ, ਅਨੰਦ ਸਾਹਿਬ ਜੀ ਦੀ 6 ਪੌੜੀਆਂ ਦੇ ਪਾਠ, ਨਿਤਨੇਮ ਦੀ ਪਾਠ ਕੀਤੇ ਗਏ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਪਾਠ ਕਰਦਿਆਂ ਸੇਵਾਵਾਂ ਕਰਦਿਆਂ ਅਰਦਾਸ ਬੇਨਤੀ ਕਰਦਿਆਂ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਬੇਅਦਬੀਆਂ ਹੋਈਆਂ ਨੇ ਗੁਰੂ ਸਾਹਿਬ ਜੀਓ, ਆਪ ਬਖਸ਼ਣ ਹਾਰੋ ਬਖਸ਼ ਲੈਣਾ ਤੇ ਅੱਗੋ ਤੋਂ ਸ਼ੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਤੇ ਸੇਵਾ ਕਰਨ ਦੀ ਸਮਤ ਬਖਸ਼ਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੀ ਅਪਾਰ ਕਿਰਪਾ ਸਦਕਾ ਆਪ ਜੀ ਨੇ ਬੇਅੰਤ ਰਹਿਮਤਾਂ ਕੀਤੀਆਂ ਨੇ ਗੁਰੂ ਸਾਹਿਬ ਜੀਓ, ਆਪ ਜੀ ਦੀ ਸੰਗਤ ਨਵਾਂ ਸਾਲ ਆਪ ਜੀ ਦੇ ਚਰਨਾਂ ਚ ਮਨਾ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਸਾਰੀ ਸੰਗਤ ਹੱਥ ਜੋੜ ਕੇ ਬੇਨਤੀ ਕਰਦੀ ਹੈ ਗੁਰੂ ਸਾਹਿਬ ਜੀਓ, ਇਸੇ ਤਰ੍ਹਾਂ ਆਪਣੇ ਦਲ ਨਾਲ ਜੋੜੀ ਰੱਖਣਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਤੇ ਆਪਣੇ ਨਿੱਜੀ ਅਸਥਾਨਾਂ ਤੇ ਆਪਣੇ ਪੱਕੇ ਅਸਥਾਨਾਂ ਦੀ ਦਾਤ ਆਪਣੀ ਸੰਗਤਾਂ ਨੂੰ ਬਖਸ਼ ਕੇ ਨਿਹਾਲੋ ਨਿਹਾਲ ਕਰੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਨਿੱਜੀ ਅਸਥਾਨਾਂ ਦੀ ਦਾਤ ਗੁਰੂ ਸਾਹਿਬ ਜੀਓ, ਨਿਸ਼ਾਨ ਸਾਹਿਬ ਜੈਕਾਰੇ ਤੇ ਨਗਾੜਿਆਂ ਦੀ ਦਾਤ ਬਖਸ਼ ਕੇ ਗੁਰੂ ਸਾਹਿਬ ਜੀਓ, ਨਿਰਵਿਘਨ ਆਪਣੀ ਸੰਗਤਾਂ ਨੂੰ ਨਿਹਾਲੋ ਨਿਹਾਲ ਕਰੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ।
ਆਪ ਜੀ ਦੇ ਦਰ ਤੇ ਗੁਰੂ ਸਾਹਿਬ ਜੀਓ ਸਾਰੇ ਪਰਿਵਾਰਾਂ ਦੇ ਨਾਮ ਆਪ ਜਾਣਦੇ ਹੋ ਜਿਨ੍ਹਾਂ ਨੇ ਗੁਰੂ ਸਾਹਿਬ ਜੀਓ ਲੰਗਰਾਂ 'ਚ ਸੇਵਾ ਕੀਤੀਆਂ ਨੇ ਗੁਰੂ ਸਾਹਿਬ ਜੀਓ ਲੰਗਰ 'ਚ ਬਣ ਕੇ ਆਏ ਨੇ ਗੁਰੂ ਸਾਹਿਬ ਜੀਓ ਆਪ ਜੀ ਦੀ ਸੰਗਤ ਛੱਕ ਰਹੀ ਹੈ ਜੋ ਜੀ ਛੱਕੇ ਸੋ ਆਪ ਜੀ ਦਾ ਨਾਮ ਸਤਨਾਮ ਸ਼੍ਰੀ ਵਾਹਿਗੁਰੂ ਜਪੇ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪ ਜੀ ਦੇ ਦਰ ਤੇ ਪਰਿਵਾਰ ਜੀ ਦੇ ਨਾਮ ਆਪ ਜਾਣਦੇ ਹੋ ਦੇਖ ਤਿਆਰ ਕਰਕੇ ਲਿਆਏ ਨੇ ਜੀ ਆਪ ਜੀ ਦੇ ਦਰ ਤੇ ਪ੍ਰਵਾਨ ਹੋਏ ਤੇ ਪ੍ਰਵਾਨ ਹੋਈ ਦੇਖ ਸੰਗਤ ਵਿੱਚ ਵਰਤੇ ਜੀ ਤੇ ਜੋ ਜੀ ਛੱਕੇ ਸੋ ਆਪ ਜੀ ਦਾ ਨਾਮ ਸਤਨਾਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਪਰਿਵਾਰ ਗੁਰੂ ਸਾਹਿਬ ਜੀਓ ਸਦਾ ਕੌਰ ਗੁਰੂ ਸਾਹਿਬ ਜੀਓ ਪੋਤਰੀ ਜਗੀਰ ਸਿੰਘ ਤੇ ਹਰਮੀਤ ਕੌਰ ਗੁਰੂ ਸਾਹਿਬ ਜੀਓ ਬੱਚੀ ਦੇ ਜਨਮ ਦਿਨ ਦੀ ਖੁਸ਼ੀ ਮਨਾਉਂਦੇ ਹੋਏ ਆਪ ਜੀ ਦੇ ਦਰ ਤੇ ਮਿਸ਼ਟਾਨ ਪ੍ਰਸ਼ਾਦ ਔਰ ਬੇਅੰਤ ਪ੍ਰਸ਼ਾਦ ਦੀ ਸੇਵਾ ਕਰ ਰਹੇ ਨੇ ਗੁਰੂ ਸਾਹਿਬ ਜੀਓ ਆਪ ਜੀ ਦੇ ਦਰ ਤੇ ਪ੍ਰਵਾਨ ਹੋਣ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਛੱਕ ਰਹੀ ਹੈ ਗੁਰੂ ਸਾਹਿਬ ਜੀਓ ਜੋ ਜੀ ਛੱਕੇ ਸੋ ਆਪ ਜੀ ਦਾ ਨਾਮ ਸਤਨਾਮ ਸ਼੍ਰੀ ਵਾਹਿਗੁਰੂ ਜਪੇ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪਣੀ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਣਾ ਇਸੇ ਤਰ੍ਹਾਂ ਆਪ ਜੀ ਦੇ ਦਰ ਤੇ ਜੁੜੀ ਰਹਿਣ ਗੁਰੂ ਸਾਹਿਬ ਜੀਓ ਇਸੇ ਤਰ੍ਹਾਂ ਆਉਣ ਵਾਲੇ ਤਿਉਹਾਰ ਗੁਰੂ ਸਾਹਿਬ ਜੀਓ ਗੁਰਪੁਰਬ ਵੀ ਚੜ੍ਹਦੀਆਂ ਕਲਾ ਵਿੱਚ ਮਨਾਉਣ ਦੀ ਗੁਰੂ ਸਾਹਿਬ ਜੀਓ ਦਾਤ ਸਮਰਥਾ ਬਖਸ਼ਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪ ਆਪਣਾ ਲਾਹੀ ਕੋ ਨਾਮਾ ਸਾਹਿਬ ਬਖਸ਼ੋ ਜੀ ਤੇ ਬਖਸ਼ੋ ਹੁਕਮ ਤੇ ਚੱਲਣ ਦੀ ਦਾਤ ਵੀ ਬਖਸ਼ਣਾ ਜੀ ਅੱਖਰ ਵਾਤਾ ਘਾਟਾ ਬੁਲਚੁਕ ਮਾਫ ਕਰਨੀ ਸਰਬਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ